ਪਿੰਡਾਂ ਵਿੱਚ ਸੇਵਾ ਨਿਭਾ ਰਹੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ ਚੋਣ ਦੌਰਾਨ ਡਾਕਟਰ ਰਾਜਵੀਰ ਸਿੰਘ ਢਿੱਲੋਂ ਚੇਅਰਮੈਨ ਅਤੇ ਜਗਦੇਵ ਸਿੰਘ ਮਾਨ ਬਣੇ ਪ੍ਰਧਾਨ। ਪਿੰਡਾਂ ਦੇ ਲੋਕਾਂ ਨੂੰ ਸਸਤਾ ਅਤੇ ਜਲਦੀ ਅਤੇ 24 ਘੰਟੇ ਇਲਾਜ ਮੁਹੱਈਆ ਕਰਵਾਉਣ ਵਾਲੇ ਪਿੰਡਾਂ ਦੇ ਡਾਕਟਰਾਂ ਵੱਲੋਂ ਮਸਲਿਆਂ ਦੇ ਹੱਲ ਕਰਨ ਦੇ ਲਈ ਆਪਣੀ ਗਠਿਤ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ ਇੱਕ ਜ਼ਰੂਰੀ ਮੀਟਿੰਗ ਅੱਜ ਤਲਵੰਡੀ ਸਾਬੋ ਦੇ ਇੱਕ ਹੋਟਲ ਵਿੱਚ ਕੀਤੀ ਗਈ। ਮੀਟਿੰਗ ਦੌਰਾਨ ਬਲਾਕ ਇਕਾਈ ਦੇ ਜਥੇਬੰਦ ਢਾਂਚੇ ਦੀ ਚੋਣ ਜ਼ਿਲ੍ਹਾ ਇਕਾਈ ਦੀ ਨਿਗਰਾਨੀ ਹੇਠ ਹੋਈ, ਜਿਸ ਵਿੱਚ ਡਾਕਟਰ ਜਗਦੇਵ ਸਿੰਘ ਮਾਨ ਨੂੰ ਬਲਾਕ ਪ੍ਰਧਾਨ, ਜਦੋਂ ਕਿ ਪਹਿਲਾਂ ਪ੍ਰਧਾਨ ਰਹੇ ਡਾਕਟਰ ਰਾਜਵੀਰ ਸਿੰਘ ਢਿੱਲੋਂ ਨੂੰ ਚੇਅਰਮੈਨ ਚੁਣਿਆ ਗਿਆ। ਉਹਨਾਂ ਦੱਸਿਆ ਕਿ ਸਰਬਸੰਮਤੀ ਨਾਲ ਹੋਈ ਚੋਣ ਵਿੱਚ ਜਗਦੇਵ ਸਿੰਘ ਮਾਨ ਨੂੰ ਪ੍ਰਧਾਨ, ਸੁਖਪਾਲ ਸਿੰਘ ਬਾਘਾ ਨੂੰ ਜਨਰਲ ਸਕੱਤਰ, ਜਗਸੀਰ ਸਿੰਘ ਮੌੜ ਨੂੰ ਖਜ਼ਾਨਚੀ, ਅੰਗਰੇਜ਼ ਸਿੰਘ ਜੋਧਪੁਰ ਨੂੰ ਸਟੇਟ ਸਕੱਤਰ, ਗੁਰਸੇਵਕ ਸਿੰਘ ਨੂੰ ਮੀਤ ਪ੍ਰਧਾਨ, ਜਦੋਂ ਕਿ ਡਾਕਟਰ ਰਾਜਵੀਰ ਸਿੰਘ ਢਿੱਲੋਂ ਨੂੰ ਚੇਅਰਮੈਨ ਚੁਣਿਆ ਗਿਆ। ਉੱਧਰ ਨਵੇਂ ਚੁਣੇ ਅਹੁਦੇਦਾਰਾਂ ਨੂੰ ਜ਼ਿਲ੍ਹਾ ਇਕਾਈ ਨੇ ਵਧਾਈ ਦਿੱਤੀ, ਜਦੋਂ ਕਿ ਨਵੇਂ ਚੁਣੇ ਅਹੁਦੇਦਾਰਾਂ ਨੇ ਵਿਸ਼ਵਾਸ ਦਵਾਇਆ ਕਿ ਉਹ ਮੈਡੀਕਲ ਪ੍ਰੈਕਟੀਸ਼ਨਰਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਹਮੇਸ਼ਾ ਤਤਪਰ ਰਹਿਣਗੇ। ਇਸ ਮੌਕੇ ਖਾਲਸਾ ਸਾਜਨਾ ਦਿਵਸ ਵਿਸਾਖੀ ਮੌਕੇ ਦਮਦਮਾ ਸਾਹਿਬ ਵਿਖੇ ਲੱਗਣ ਵਾਲੇ ਜੋੜ ਮੇਲੇ ਮੌਕੇ ਸੰਗਤਾਂ ਲਈ ਮੈਡੀਕਲ ਕੈਂਪ ਲਾਉਣ ਸੰਬੰਧੀ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਮੀਟਿੰਗ ਵਿੱਚ ਜ਼ਿਲ੍ਹਾ ਆਗੂ ਡਾਕਟਰ ਕਰਨੈਲ ਸਿੰਘ, ਡਾਕਟਰ ਗੁਰਜੀਤ ਸਿੰਘ ਚੇਅਰਮੈਨ ਗਿਆਨ ਚੰਦ ਤੋਂ ਇਲਾਵਾ ਕੁਲਵੀਰ ਸਿੰਘ ਤਰਖਾਣਵਾਲਾ, ਜਸਵੀਰ ਸਿੰਘ ਅੰਮ੍ਰਿਤਪਾਲ ਭੂੰਦੜ, ਹਰਜਿੰਦਰ ਸਿੰਘ ਚੱਠੇਵਾਲਾ, ਮੱਗਰ ਸਿੰਘ ਤਲਵੰਡੀ ਕੌਰਿਆਣਾ, ਖੁਸ਼ਪ੍ਰੀਤ ਬਗੇਰ, ਗੁਰਵਿੰਦਰ ਗੁਰੂਸਰ, ਲੱਖਾ ਜੱਜਲ, ਜਗਵਿੰਦਰ ਜੋਗੇਵਾਲਾ ਸਮੇਤ ਸਮੂਹ ਡਾਕਟਰ ਮੌਜੂਦ ਸਨ। ਇਸ ਮੌਕੇ ਕੀ ਕਿਹਾ ਜ਼ਿਲ੍ਹਾ ਬਾਡੀ ਅਤੇ ਬਲਾਕ ਪ੍ਰਧਾਨ ਅਤੇ ਨਵੇਂ ਚੁਣੇ ਗਏ ਚੇਅਰਮੈਨ ਨੇ, ਉਹ ਤੁਸੀਂ ਆਪ ਹੀ ਸੁਣ ਲਓ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਕੀ ਨਾਮ? ਡਾਕਟਰ ਕਰਨੈਲ ਸਿੰਘ ਦੋ ਨਾਮ। ਅੱਜ ਕੀ ਮਾਮਲਾ ਸੀ, ਕੀ ਅੱਜ ਤੁਸੀਂ ਪ੍ਰਧਾਨਗੀ ਚੁਣੇ, ਕੀ ਕਹਿਣਾ ਚਾਹੁੰਦੇ? ਸਾਡੇ ਅੱਜ ਬਲਾਕ ਤਲਵੰਡੀ ਦੀ ਚੋਣ ਸੀ, ਇਜਲਾਸ ਸੀਗਾ, ਜਿਹਦੇ ਵਿੱਚ ਅਸੀਂ ਸਰਬਸੰਮਤੀ ਨਾਲ ਚੋਣ ਕੀਤੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਕਮੇਟੀ ਤੋਂ ਆਸ ਰੱਖਦੇ ਹਾਂ ਵੀ ਵੱਧ ਚੜ੍ਹ ਕੇ ਅਸੀਂ ਇਸਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵੱਲ ਲੈ ਕੇ ਜਾਊਗੀ। ਅਤੇ ਜਿਹੜੀ ਸਾਡੇ ਗੌਰਮੈਂਟ ਤੋਂ ਜਿਹੜੀ ਹੈਗੀ ਸਰਕਾਰ ਤੋਂ ਮੰਗਾਂ ਨੇ ਸਾਡੀਆਂ, ਸਾਡੀ ਰਜਿਸਟ੍ਰੇਸ਼ਨ ਜਿਹੜੀ ਲੰਕ ਰਹੀ ਹੈ 1964 ਤੋਂ ਲੈ ਕੇ ਹੁਣ ਤੱਕ, ਉਸ ਅਸੀਂ ਆਪ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਜਲਦ ਤੋਂ ਜਲਦ ਜਿੰਨੀ ਜਲਦੀ ਹੋ ਸਕੇ ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ ਤਾਂ ਕਿ ਅਸੀਂ ਮਾਣ ਨਾਲ ਆਪਦੀ ਜਿਹੜੀ ਪ੍ਰੈਕਟਿਸ ਹੈ ਉਹਨੂੰ ਜਾਰੀ ਰੱਖ ਸਕੀਏ। ਜਿਵੇਂ ਸਰਕਾਰ ਦਾ ਹੁਕਮ ਆਇਆ ਨਸ਼ਾ ਵਗੈਰਾ ਬੰਦ ਕਰਨ ਦਾ, ਤੁਸੀਂ ਡਾਕਟਰ ਸਾਹਿਬ? ਅਸੀਂ ਜਿਹੜੇ ਨਸ਼ੇ ਦਾ ਸਾਡੇ ਤੋਂ ਪਹਿਲਾਂ ਤੋਂ ਸਾਡਾ ਸੰਵਿਧਾਨ ਦੇ ਵਿੱਚ ਹੈਗਾ ਵੀ ਅਸੀਂ ਨਾ ਨਸ਼ਾ ਵੇਚਣਾ, ਨਾ ਨਸ਼ਾ ਵੇਚਣ ਵਾਲੇ ਦੀ ਅਸੀਂ ਸਪੋਰਟ ਕਰਨੀ ਹੈ। ਅਸੀਂ ਨਸ਼ਾ ਵੇਚਣ ਵਾਲੇ ਦੇ ਐਸੋਸੀਏਸ਼ਨ ਦੇ ਵਿੱਚ ਲੈਂਦੇ ਨਹੀਂ ਹੈਗੇ। ਜੇ ਕੋਈ ਨਸ਼ਾ ਵੇ ਅਸੀਂ ਫਾਰਮ ਬਕਾਇਦਾ ਭਰਾਉਣੇ ਹੈ, ਮੈਂਬਰਸ਼ਿਪ ਫਾਰਮ, ਉਹਦੇ ਵਿੱਚ ਸ਼ਰਤਾਂ, ਭਰੂਣ ਹੱਤਿਆ, ਨਸ਼ਾ ਜਿਹੜਾ ਹੈਗਾ ਵੇਚਦਾ, ਇਹ ਤੋਂ ਅਸੀਂ ਜਿਹੜਾ ਹੈਗਾ ਉਸਨੂੰ ਆਪਦਾ ਜਿਹੜਾ ਐਸੋਸੀਏਸ਼ਨ ਦਾ ਮੈਂਬਰ ਨਹੀਂ ਬਣਾਉਂਦੇ। ਅਤੇ ਅਸੀਂ ਮੈਡੀਕਲ ਕੈਂਪ ਵੀ ਲਾਉਣੇ ਹਾਂ, ਫ੍ਰੀ ਲੋਕਾਂ ਦੀ ਸੇਵਾ ਕਰਦੇ ਹਾਂ। ਨਸ਼ਾ ਵਿਰੋਧੀ ਰੈਲੀਆਂ ਵੀ ਅਸੀਂ ਬਹੁਤ ਕੀਤੀਆਂ, ਜਿਹਦੇ ਵਿੱਚ SSP ਨੇ ਜਿਹੜੇ ਹੈਗਾ ਸਾਨੂੰ ਮਤਲਬ ਹਰੀ ਝੰਡੀ ਵਿਖਾਈ ਹੈ, DSP ਨੇ ਹਰੀ ਝੰਡੀ ਵਿਖਾਈ ਹੈ। ਇਹਦੇ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਜਾਗਰੂਕ ਵੀ ਕਰਦੇ ਹਾਂ ਵੀ ਨਸ਼ਿਆਂ ਤੋਂ ਬਚਣਾ ਚਾਹੀਦਾ, ਨਸ਼ਿਆਂ ਨਾਲ ਜ਼ਿੰਦਗੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ, ਘਰ ਬਰਬਾਦ ਹੋ ਜਾਂਦੇ। ਹੋਰ ਡਾਕਟਰ ਸਾਥੀਆਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਇਹੋ ਜਿਹੇ ਕੰਮ ਨਹੀਂ ਕਰਦੇ? ਅਸੀਂ ਸਾਰੇ ਡਾਕਟਰ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਤੋਂ ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਸਾਫ਼ ਸੁਥਰੀ ਜਿਹੜੀ ਪ੍ਰੈਕਟਿਸ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ। ਉੱਧਰ ਕੀ ਕਿਹਾ ਨਵ ਨਿਯੁਕਤ ਪ੍ਰਧਾਨ ਜਗਦੇਵ ਸਿੰਘ ਮਾਨ ਯਾਤਰੀ ਵਾਲੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ। ਹਾਂਜੀ, ਕੀ ਨਾਂ ਸਰ ਤੁਹਾਡਾ? ਜਗਦੇਵ ਸਿੰਘ ਜੀ। ਕੀ ਅੱਜ ਮਾਮਲਾ, ਕੀ ਕਹਿਣਾ ਚਾਹੁੰਦਾ ਤੁਸੀਂ ਪ੍ਰਧਾਨ ਬਣੇ? ਪਹਿਲਾਂ ਤੁਹਾਨੂੰ ਵਧਾਈਆਂ ਦਿੰਦੀਆਂ ਜੀ। ਮੈਂ ਸਾਰਿਆਂ ਨੂੰ ਕਹਿੰਦਾ ਜੀ, ਤੁਹਾਨੂੰ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਇਹਨੂੰ ਮੈਨੂੰ ਮੌਕਾ ਦਿੱਤਾ ਇੱਕ ਵਾਰੀ, ਇਹ ਤੋਂ ਬਾਅਦ ਸਭ ਦਾ ਕੰਮ ਹੋਊਗਾ। ਅਤੇ ਉੱਧਰ ਜ਼ਿਲ੍ਹਾ ਆਗੂ ਡਾਕਟਰ ਕਰਨੈਲ ਸਿੰਘ ਬਠਿੰਡਾ ਨੇ ਆਪਣੇ ਡਾਕਟਰ ਸਾਥੀਆਂ ਨੂੰ ਜਿੱਥੇ ਸਮਾਜ ਦੇ ਵਿੱਚੋਂ ਨਸ਼ਾ ਅਤੇ ਹੋਰ ਸਮਾਜਿਕ ਬੁਰਾਈਆਂ ਕੱਢ ਕੇ ਇੱਕ ਚੰਗਾ ਸਮਾਜ ਸਿਰਜਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਪੰਜਾਬ ਸਰਕਾਰ ਤੋਂ ਆਪਣੇ ਡਾਕਟਰ ਸਾਥੀਆਂ ਲਈ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਨੂੰ ਰਜਿਸਟਰਡ ਕਰਨ ਦੀ ਮੰਗ ਕੀਤੀ ਤਾਂ ਜੋ ਆਪਣੇ ਡਾਕਟਰ ਸਾਥੀ ਪਿੰਡਾਂ ਦੇ ਲੋਕਾਂ ਨੂੰ ਸਸਤਾ ਅਤੇ 24 ਘੰਟੇ ਇਲਾਜ ਮੁਹੱਈਆ ਕਰਵਾ ਸਕਣ। ਤਲਵੰਡੀ ਸਾਬੋ ਤੋਂ ਬਿਊਰੋ ਰਿਪੋਰਟ, ਚੜ੍ਹਦਾ ਪੰਜਾਬ ਖਬਰਨਾਮਾ। ਖਬਰਨਾਮੇ ਦੀਆਂ ਖਬਰਾਂ ਦੇਖਣ ਸੁਣਨ ਦੇ ਲਈ ਤੁਸੀਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਚੈਨਲ ਦਾ ਫੇਸਬੁੱਕ ਪੇਜ ਚੜ੍ਹਦਾ ਪੰਜਾਬ ਖਬਰਨਾਮਾ ਨਾਲ ਵੀ ਜ਼ਰੂਰ ਜੁੜੋ।